ਅੱਜ ਡੀ ਰੈਡੀਕਲਾਈਜੇਸ਼ਨ ਦੀ ਚੜ੍ਹਤ ਦਾ ਦੌਰਾ ਹੈ ਤਾਂ ਮਾਰੇ ਇਨਕਲਾਬੀਆਂ ਬਾਰੇ ਗੱਲ ਕਰਨ ਦਾ ਫੈਸ਼ਨ ਨਹੀਂ, ਪਰ ਜਿਨ੍ਹਾਂ ਸੁਸਾਇਟੀਆਂ ਵਿੱਚ ਜਮਹੂਰੀ ਗੁੰਜਾਇਸ਼ਾਂ ਨਹੀਂ ਸਨ ਉੱਥੇ ਇਨਕਲਾਬੀ ਜੱਦੋ-ਜਹਿਦਾਂ ਦਾ ਹਥਿਆਰਬੰਦ ਹੋਣਾ ਵੀ ਜ਼ਰੂਰੀ ਸੀ। ਪੰਜਾਬ ਅੰਗਰੇਜ਼ ਦੇ ਹੱਥ ਸਭ ਤੋਂ ਅਖੀਰ 'ਤੇ ਆਇਆ ਅਤੇ ਗੋਰੀ ਸਰਕਾਰ ਨੇ ਇਸ ਪਾਰੋਂ ਪੰਜਾਬ 'ਤੇ ਜ਼ੁਲਮ ਦੀ ਵੀ ਅਖੀਰ ਕਰ ਦਿੱਤੀ। 1907 ਵਿੱਚ ਕਿਸਾਨ ਵੀਰਾਂ ਨੇ ਲਾਇਲਪੁਰ ਵਿੱਚ ਇੱਕ ਬਹੁਤ ਵੱਡਾ ਇਕੱਠ ਰੱਖਿਆ ਅਤੇ ਅੰਗਰੇਜ਼ ਹਕੂਮਤ ਨੂੰ ਮੱਥਾ ਦੇਣ ਦਾ ਆਰ ਕੀਤਾ। ਪੰਜਾਬ ਵਿੱਚ ਅੰਗਰੇਜ਼ ਸਾਮਰਾਜ ਖਿਲਾਫ ਕੋਈ 125 ਤੋਂ ਵੱਧ ਬਗਾਵਤਾਂ ਹੋਈਆਂ, ਪਰ ਇਹਨਾਂ ਸ਼ੇਰ ਵੀਰਾਂ ਦੀ ਮਾਂ ਧਰਤੀ ਵਾਸਤੇ ਕੀਤੀ ਗਈ ਜੱਦੋ-ਜਹਿਦ ਨੂੰ ਸਰਕਾਰੀ ਤਾਰੀਖ ਤੋਂ ਵੀ ਦੂਰ ਰੱਖਿਆ ਗਿਆ। ਆਜ਼ਾਦੀ ਦੇ ਮਤਵਾਲੇ ਅਤੇ ਪੰਜਾਬ ਦੇ ਇਤਿਹਾਸ ਵਿੱਚ ਕੁਝ ਵੀਰਾਂ ਦਾ ਬਹੁਤ ਵੱਡਾ ਕਰਜ਼ ਸਾਡੇ 'ਤੇ ਹੈ। ਜਿਸ ਮਤਵਾਲੇ ਦੀ ਅਸੀਂ ਗੱਲ ਕਰ ਰਹੇ ਹਾਂ, ਸੰਨ 1907 ਨੂੰ ਪੈਦਾ ਹੋਣ ਵਾਲਾ ਬੱਚਾ ਅੱਜ ਇਸ ਦੁਨੀਆ 'ਤੇ ਅਮਰ ਹੈ। ਅਸੀਂ ਗੱਲ ਕਰ ਰਹੇ ਹਾਂ ਭਗਤ ਸਿੰਘ ਦੀ ਅਤੇ ਤੁਹਾਨੂੰ ਵਿਖਾ ਰਹੇ ਹਾਂ ਉਹਦਾ ਜਨਮ ਅਸਥਾਨ 105 ਚੱਕ ਬੰਗੇ, ਲਾਇਲਪੁਰ, ਪਾਕਿਸਤਾਨ। ਬਚਪਨ ਵਿੱਚ ਭਗਤ ਸਿੰਘ ਬਹੁਤ ਹੀ ਖੂਬਸੂਰਤ ਅਤੇ ਨਿਡਰ ਬੱਚਾ ਸੀ। ਉਸ ਦੀ ਜ਼ਿੰਦਗੀ ਵਿੱਚ ਇੱਕ ਮੋੜ ਜੋ 1919 ਵਿੱਚ ਜਲਿਆਂਵਾਲੇ ਬਾਗ ਵਿਖੇ ਹੋਇਆ, ਜਦ ਅੰਗਰੇਜ਼ਾਂ ਨੇ ਮਜ਼ਲੂਮ ਅਤੇ ਨਿਹੱਥੇ ਹਿੰਦੂਆਂ, ਮੁਸਲਮਾਨਾਂ ਅਤੇ ਸਿੱਖਾਂ ਨੂੰ ਮਾਰਦਿਆਂ ਵੇਖਿਆ, ਜੋ ਉਸ ਦੇ ਦਿਲ ਉੱਪਰ ਇੱਕ ਗਹਿਰੀ ਛਾਪ ਛੱਡ ਗਿਆ ਸੀ। ਗੱਲ ਇੱਥੇ ਤੱਕ ਹੀ ਨਹੀਂ ਸੀ। 1921 ਵਿੱਚ ਸਾਕਾ ਸ੍ਰੀ ਨਨਕਾਣਾ ਸਾਹਿਬ ਵੇਖਦਾ ਹੈ, ਜਿਸ ਵਿੱਚ ਅੰਗਰੇਜ਼ਾਂ ਨੇ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਉੱਪਰ ਸੈਂਕੜਾਂ ਸਿੱਖਾਂ ਨੂੰ ਸ਼ਹੀਦ ਕੀਤਾ। ਭਗਤ ਸਿੰਘ ਨੂੰ ਹੁਣ ਗੁਲਾਮੀ ਦਾ ਅਹਿਸਾਸ ਹੋ ਚੁੱਕਿਆ ਸੀ ਅਤੇ ਆਪਣੇ ਖਿਆਲਾਂ ਵਿੱਚ ਹਥਿਆਰਾਂ ਦੇ ਖੇਤ ਉਗਾਉਣ ਲੱਗ ਪਿਆ ਸੀ। ਭਗਤ ਸਿੰਘ ਸਾਡੇ ਪੰਜਾਬ ਦਾ ਮੁੱਖ ਹੈ, ਜਿਸ ਦੀ ਦੇਸ਼ ਦੀ ਆਜ਼ਾਦੀ ਵਾਸਤੇ ਕੀਤੀ ਗਈ ਜੱਦੋ-ਜਹਿਦ ਤੋਂ ਇਸ ਗੱਲ ਦਾ ਪੱਕ ਹੁੰਦਾ ਹੈ ਕਿ ਪੰਜਾਬ ਦੀ ਧਰਤੀ ਇਹੋ ਜਿਹੇ ਸਪੁੱਤਰ ਜੰਮਦੀ ਰਹੇਗੀ, ਕਿਤੇ ਪੂਰਸ, ਕਿਤੇ ਰਾਏ ਅਹਿਮਦ ਖਾਂ ਖਰਲ, ਕਿਤੇ ਕਰਤਾਰ ਸਿੰਘ ਸਰਾਭਾ ਅਤੇ ਕਿਤੇ ਪੰਜਾਬ ਦਾ ਸ਼ੇਰ ਪੁੱਤਰ ਭਗਤ ਸਿੰਘ। ਅਸਾਂ ਕੀਤਾ ਨਾ ਮਨਜ਼ੂਰ ਜੋਣਾ ਇਸ ਰੰਗ ਦਾ, ਅਸਾਂ ਕੀਤਾ ਨਾ ਮਨਜ਼ੂਰ ਜੋਣਾ ਇਸ ਰੰਗ ਦਾ। ਭੋਏ ਪਾਂਡਾ ਜਦ ਵੱਖਰਾ ਹੋਏ, ਭੋਏ ਪਾਂਡਾ ਜਦ ਵੱਖਰਾ ਹੋਏ, ਪੀੜ ਦਿਲਾਂ ਨੂੰ ਕੀ ਕਣ ਪੋਹੇ, ਮੈਂ ਕੋਲੋਂ ਮੈਂ ਦੂਰ ਜੋਣਾ ਇਸ ਰੰਗ ਦਾ, ਅਸਾਂ ਕੀਤਾ ਨਾ ਮਨਜ਼ੂਰ ਜੋਣਾ ਇਸ ਰੰਗ ਦਾ। ਸਾਡਿਆਂ ਹੱਥਾਂ ਵਿੱਚੋਂ ਮਿਹਨਤ ਨਿਕਲ ਕੇ ਬੜੇ ਖਜ਼ਾਨੇ, ਪੁਲਸਾਂ ਪਾਲ ਖਜ਼ਾਨਿਓਂ ਚਾੜਨ ਸਾਥੇ ਪੁੱਤਰ ਬਗਾਨੇ। ਸਾਡਿਆਂ ਹੱਥਾਂ ਵਿੱਚੋਂ ਮਿਹਨਤ ਨਿਕਲ ਕੇ ਚੜ ਜਾਏ ਹੱਟੀ। ਉਹ ਮਹਿੰਗੀ ਅਸੀਂ ਸਸਤੇ ਹੋ ਗਏ, ਪਏ ਪਰੀਏ ਨਿੱਤ ਚੱਟੀ। ਨਾਵੇਂ ਦੀ ਚੌਧਰ ਕਿਉਂ ਏ, ਦਿਲ ਸਿਪਦਾ ਸੁੰਦਰ ਕਿਉਂ ਏ, ਬੁੱਤ ਵਿੱਚ
रंग दा साडियां हत्थां विच मिहनत साडी